السلام علیکم، ویلکم بیک ٹو مائی یوٹیوب چینل نوشاد بلاگز۔ تو کیا حال ہے جی، سارے ٹھیک ٹھاک ہو، خیر خیریت ہے؟ تساں کل دسیا کہ اسی وساں گورا گاون تے بندے آنے پین، میں اوہ گن کے آ گیا کہ انہاں نے ترپال وغیرہ سامنے پئی تے انہاں کوئی ترپال ہو سی تے باقی جنجے بھائی تساں سیاں بھائی کی روٹین ہے تے دو پیرا کافی تیز ہے، مطلب ٹھیک ٹھاک تیز ہے تے وین ہے تے بندے آنے پین تے پتہ نہیں چلا کرنے۔ اچھا جی، میں تو پہنچ گیا ہوں تے ہل تک جنہیں بندے گاؤنا انہیں تک نہیں پہنچے تے بڑا ہی پیارا موسم ہے یار، اجتے دھوپ تیز تھوڑی لیکن مطلب ٹھیک ہے، اچھا موسم ہے کیونکہ سردیاں تو پتہ سردی موسم ٹھیک رہا تھے۔ ہاں تقریباً 11 ٹائم ہوگا صبح تے میں ہوں اٹھ کے آیا تقریباً 10 بجے اٹھا، رات کو لیٹ سونا یار، ایڈیٹنگ وغیرہ کرنی ہونی تھی، کافی ٹائم لگ بنا میں بہنا تھا اتنے اپنے چھوٹی جی پہاڑی سا جانے ڈبے مطلب بنا ہیں اتنے پنجابی تے اتو چڑھ کے سامنے ویو دیکھنا، بڑا فٹ ویو ہے یار، سب پہلے شاید دیکھو سی لیکن آج تھوڑا کیمرہ آنا تو کیمرے نے کیا اکھ تھوڑی والے دکھائی سا سنٹا آپ تو اتو تو چلو چلنا اتنے توڑ پہنچنے تو سامنے کھانا تو کی روٹین ہے، باقی چلو میں کل ہی ہاں جی، میرے نال کوئی بندہ کوئی نہیں، بس میں اتر پا رہا جی سوگی دکھائی تو اور کچھ بھی کوئی نہیں آتا، موٹر سائیکل تو چھوٹے سکوٹر تھے تھوڑے ٹائم تک بھائی کے پتا آ رہا میں کیونکہ ہوں تھلے تھوڑے دوسری سائڈ تک گیا میں باہر تو اس واسطے میں فی الحال کل ہی آ گیا تو پیچھے ہیون رشتے دار ہیں ان بھی کیر وغیرہ کرنے پین اتنے کنک راونی نے ہائے ربا ایک منٹ رکو یار، ہائے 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 شٹ، ہاں جی تو میں ویو دکھاؤں لگا نہیں، چیک کرو کتنا مزہ ویو ہے، بندے بیٹھے ہیں انہوں نے ملے نہ کدے، زوم کرنا آتا ہے بھائی جی، بیٹھے ہیں کچھ ڈنگر وغیرہ چلاؤ والے بندے، اس سائڈ جڑی آئے ہیں اس سائڈ اتنے بھی جڑی جائیں ہیں تھلے تو ادھر بھی ہیں ساری جی کل سو کھائی ہیں، چلو باقی انجے بھائی اے زمین تسی لیٹ گئے ہیں تو بہت تیز ہے یار، تو بھائی نے انتظار ہے ایک اور کزن اس نے انتظار ہے، اصل کزن آسی تو گل تھا من سی کزن آنا پہ آنا پہ میں آنا پہ آئے تو میں تو نہ اس نے گھر ہے موٹر سائیکل تانا دو منٹ مطلب پہنچو، چلو کزن انتظار کرنے تو بعد اس بعد کوئی جڑا کم ہوئے کوئی گرساں سن تک نہیں ہے تو تریشر آسی شاید تو وہ گرساں گورا وغیرہ سان انسان جڑا سا گاونا سا گورا اوکے سان ملنا بس بکری گورا کھانا لگ گیا نا تھوڑا، چلو چیک کرا بکری گورا نام را دیکھ جی خدا رڑ ویا گیا جس سے دوسن کے انن گورا سمے دکھا دے اما سے رے بکری کھڑنی پہ گورا کل شرمانا پیا بات ویڈیو چاہ کے آنا السلام علیکم، کیا حال ہے ٹھیک ہو، ہلو کہ اپنی بکری سپالو کرنے والی گورا شورا پیا پتا نہیں نظر میں آنا پاگ نہیں، چیک کرا ویکو بھائی یہی گورا جی، چیک کرا چلیں یہ والا اے گورا جی چیک کر سکتے ہو، تے باقی جی بھائی آنے پا تھے چلا سی نے اٹھالی کوئی ہاں کیڑا سی چھڑی بتا رہی ہاں تو چھڑی ہاں پیچھے جی بکریاں آویں گورا گھر کھاون تے تے باقی جی بیان پا تھے چلا لو بھی سارے کو جان پہن ہن مطلب کام شروع تھی ویسی نالا تو سامنے صحیح ہے اس میں کھوتے رڑے ویکھنا جڑے مطلب شہری بابو نے
ਪਤਾ ਨਹੀਂ ਉਹਨੇ ਕਦੇ ਤੱਕੋ ਸੀ ਉਹਨੇ ਤੱਕੋ ਸੀ ਹਮੇਸ਼ਾ ਨੇ ਖਤਰ ਬੜਾ ਖਤਰ ਯਾਰ ਨਵੇਂ ਹੈਲੋ ਰੁਕ ਮਾਂਜਰ ਇਹ ਜੀ ਖੋਤਾ ਉਸਨੇ ਪਿੱਛੇ ਰੇੜਾ ਬਿਹਤਰੀਨ ਇਸ ਤੇ ਜਨਾਬ ਗੋਰਾ ਸਾਂ ਉੱਤੇ ਲੱਦ ਕੀ ਲੋਦ ਠੰਡਾ ਨੇ ਗਿਣੋ ਸਾਂ ਇਹ ਜਿਹੜੇ ਕਦੇ ਨਾ ਕਦੇ ਗਿਆ ਵੇ ਉਹਦੇ ਲੱਗ ਗਿਆ ਮੈਂ ਵੀਡੀਓ ਬਣਾਉਣਾ ਤੂੰ ਲੱਗ ਗਿਆ ਇਹ ਜੀ ਬੰਦਾ ਇਹ ਬੰਦਾ ਇਹ ਬੰਦਾ ਇਹ ਸਾਹਮਣੇ ਨਾ ਨੱਪੋ ਕਿੱਥੇ ਤੈਨੂੰ ਪਿਆ ਉਤਰ ਗਏ ਸੀ ਇੱਥੇ ਜਨਾਬ ਗੋਰਾ ਕਿਸਾਂ ਆਏ ਵੇਖ ਇਸ ਅੱਗੇ ਤੇ ਅੱਡੇ ਲਿਖ ਤਾਂ ਲੈਂਜ਼ ਪਤਾ ਨਹੀਂ ਕਿ ਬੜਾ ਪੀ ਗਈ ਸ਼ਿਆ ਪਥੀ ਹਾਂ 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 ਹਾਏ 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 ਅੱਜ ਤੁਸੀਂ ਵੀਡੀਓ ਚਾਹ ਕਾਲੀ ਮੈਂ ਸਾਰਾ ਨਾ ਇੱਦਾਂ ਹੀ ਮੈਨੂੰ ਸੁਣਾਵਾਂ ਨੇ ਹੈਂ ਹਸਣਾ ਤੂੰ ਸਾ ਕਰ ਇਤਨਾ ਸੁਣ ਇਤਨੀ ਮਿਹਨਤ ਕੀ ਤਾਂ ਬਈ ਦੋੜਾ ਸੁਣਾ ਤੇ ਦੋੜਾ ਸੁਣਾ ਜਾ ਨਹੀਂ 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 ਮਾਸ਼ਾਅੱਲਾ ਹੈਲੋ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਜੀ ਕੀ ਹਾਲ ਹੈ ਜੀ ਠੀਕ ਹੋ ਖਰੀਅਤ ਹੈ ਵਾਲਾ ਹੋਰ ਦੋ ਬੁੰਦੇ ਦੇ ਤੁਸੀਂ ਠੀਕ ਹੋ ਮੈਂ ਠੀਕ ਹੈ ਇਹ ਪਤਾ ਨਹੀਂ ਇੱਕ ਵੱਡੀ ਉਹ ਤਾਂ ਲੇਕਿਨ ਕੋਈ ਨਹੀਂ ਫਿਲਹਾਲ ਜੋ ਕਰੇ ਪਰਾਂ ਤੂੰ ਆਉਂਦੀ ਕੋਈ ਨਹੀਂ ਮੈਂ ਇਹ ਵੀ ਵੱਡੀ ਦੇਵੇ ਚੈੱਕ ਕਰ ਉਹਨੂੰ ਕਿਹੜੀ ਕਿਹੜੀ ਓਕੇ ਜੀ ਬਹੁਤ ਮਜ਼ਾ ਆ ਰਿਹਾ ਉੱਥੇ ਉੱਠ ਜਾ ਸੀ ਚਲੋ ਜੀ ਕੰਮ ਸ਼ਮ ਸ਼ੁਰੂ ਕਰਨਾ ਹੁਣ ਅਤੇ ਬਸ ਮਿਲਣਾ ਸਟੇਸ਼ਨ ਤੋਂ ਬਾਅਦ ਬਿਲਕੁਲ ਇਹ ਜੀ ਸ਼ੁਰੂਆਤ ਠੀਕ ਗਈ ਬਸ ਲੱਦਣੇ ਨਹੀਂ ਤੁਸੀਂ ਚੈੱਕ ਕਰ ਸਕਦੇ ਹੋ ਚਾਹ ਕਰਨਾ ਤੂੰ ਉੱਥੇ ਮੈਂ ਚਾਹੀ ਜਾਣਾ ਵਾਹ ਇੱਕੋ ਰੱਖਣ ਲੱਗ ਸੀ ਠੀਕ ਹੈ ਕੁਝ ਵੇ ਉੱਥੇ ਵੀ ਆਵੇ ਰੱਬ ਲਿਖੀਆਂ ਜਦਾਈਆਂ ਤਾਂ ਕਦੀ ਰਾਮ ਨਾਲ ਕੋਈ ਆਵੇ ਨਾ ਅੱਛਾ ਜੀ ਉਹਨੇ ਇਕੱਠਾ ਕਰਿਆ ਨਾ ਪੈਨ ਗੋਰਾ ਵਗੈਰਾ ਮੈਂ ਉਹਨਾਂ ਵਾਸਤੇ ਪਾਣੀ ਗਿਰੀ ਮਾਨਾ ਕਿਉਂਕਿ ਪਿਆਸ ਵਗੈਰਾ ਲੱਗਣੀ ਅਤੇ ਬਾਕੀ ਚੱਲਣਾ ਯਾਰ ਹਾਲੇ ਤੱਕ ਇਕੱਠਾ ਹੋਣਾ ਪਾ ਅਤੇ ਦੋ ਤਰੇ ਦਾ ਫੋਨ ਕਰੇ ਸਾਨੂੰ ਉੱਥੇ ਵੀ ਆਵੇ ਮਤਲਬ ਕਾਫੀ ਸਾਰਾ ਟਾਈਮ ਲੱਗੇ ਤਕਰੀਬਨ ਘੰਟਾ ਡੇਢ ਘੰਟਾ ਲੱਗ ਪਿਆ ਸੀ ਅਤੇ ਸਾਨੂੰ ਵੇਖਿਆ ਨਾ ਇੱਕ ਸ਼ਹਿਰ ਬੜੀ ਮਜ਼ਾ ਆਈ ਪਿਆਰੀ ਪਿਆਰੀ ਇਹ ਜਾਗ ਤੇ ਉੱਤੇ ਕੋਹਲੀ ਪਾਣੀ ਪਿਓ ਸੀਆਂ ਜਾਗਤਾਂ ਤਰੇ ਲੱਗਣੀ ਹੈ ਚੈੱਕ ਕਰੋ ਜੀ ਕੋਹਲੀ ਕੋਹਲੀ ਫੋਕਸ ਕਰ ਲਓ ਨਹੀਂ ਕਰਨਾ ਹੈ ਚੈੱਕ ਕਰ ਠੀਕ ਹੈ ਚੱਲਣਾ ਚੈੱਕ ਕਰਨਾ ਉਹਨਾਂ ਪਾਣੀ ਛਾਣੀ ਪਿਆਉਣਾ ਅਤੇ ਉਸ ਤੋਂ ਬਾਅਦ ਤਾਂ ਕਹਿਣਾ ਕਿ ਰੂਟੀਨ ਹੈ ਇੰਤਜ਼ਾਰ ਕਰਨਾ ਫਿਲਹਾਲ ਤਾਂ ਕਿਉਂਕਿ ਮਸ਼ੀਨ ਵਾਲਾ ਕੋਈ ਨਹੀਂ ਅਪਡੇਟ ਟਾਈਮ ਜੀ ਤਕਰੀਬਨ ਟਾਈਮ ਹੋ ਗਿਆ 12:45 ਅਤੇ ਹਾਲੇ ਤੱਕ ਮਸ਼ੀਨ ਕੋਈ ਨਹੀਂ ਆਈ ਅਤੇ ਮੈਂ ਥੋੜ੍ਹਾ ਰੈਸਟ ਕੀਤਾ ਪਿੱਛੇ ਘਰ ਅਤੇ ਬਾਕੀ ਭਾਈ ਵਹਿਣਾ ਚੈੱਕ ਕਰਨਾ ਬਾਕੀ ਉਮੀਦ ਹੈ ਦੁਬਾਰਾ ਜਿਤਨਾ ਵੀ ਹੈ ਉਹ ਡੋ ਛੋੜੋ ਉਸਨੇ ਕਿਉਂਕਿ ਰੇੜਾ ਵੀ ਹੈ ਇਸ ਵਾਸਤੇ ਅਤੇ ਚਲੋ ਚੈੱਕ ਕਰਨਾ ਪਤਾ ਜਿਸ ਟਾਈਮ ਆਉਂਦਾ ਅਤੇ ਉਸ ਤੋਂ ਬਾਅਦ ਯਾਰ ਪ੍ਰੋਗਰਾਮ ਕਦੇ ਮਿਲਣ ਅਗਰ ਉੱਥੇ ਗਏ ਹਾਂ ਤਾਂ ਤੁਸਾਂ ਬਸ ਇਨਸ਼ਾਅੱਲਾ ਅਗਲੇ ਵਲੋਗ ਵਿੱਚ ਸੀ ਬਈ ਕਿੱਥੇ ਗਏ ਸੀ ਸ਼ਾਮੀ ਨੂੰ ਟਾਈਮ ਹੋ ਗਿਆ ਅੱਜ ਤਕਰੀਬਨ 3 ਹੋ ਗਏ ਅਤੇ ਹਾਲੇ ਤੱਕ ਟਰੈਕਟਰ ਵਾਲਾ ਕੋਈ ਨਹੀਂ ਆਇਆ ਇਸ ਵਾਸਤੇ ਮੈਂ ਆਪਣਾ ਮੋਟਰਸਾਈਕਲ 'ਚ ਆਉਣਾ ਅਤੇ ਨਿਕਲਣਾ ਘਰ 3 ਹੋ ਗਏ ਅਤੇ ਅਗਰ ਪ੍ਰੋਗਰਾਮ ਬਣ ਗਿਆ ਉਹਦੇ ਮਹਿਰੇ ਨੇ ਅਤੇ ਬਸ ਮਹਿਰੇ 'ਤੇ ਬਸਾਂ ਮੇਰਾ ਸਰੀਰ ਸਮਕ ਸੀ ਕਿ ਰੋਟੀਨ ਹੈ ਅਤੇ ਬਾਕੀ ਨਹੀਂ ਵੀ ਚੱਲਣਾ ਯਾਰ ਚਲੋ ਘਰ ਅਗਰ ਕੋਈ ਅਪਡੇਟ ਹੋਈ ਸ਼ਾਮੀ ਤੱਕ ਤਾਂ ਮੈਂ ਦੇ ਦੇ ਸਾਂ ਨਹੀਂ ਤਾਂ ਇਹ ਵਲੋਗ ਇਤਨਾ ਹੀ ਹੋ ਸੀ ਅਤੇ ਦੁਬਾਰਾ ਗਾਉਣ ਦਾ ਸਮੇਂ ਖਾਈਆਂ ਲੇਕਿਨ ਨਾ ਵੀ ਖਾ ਸਕੇ ਕਿਉਂਕਿ ਉਹ ਲੇਟ ਹੋ ਸੀ ਕਾਫੀ ਸ਼ਾਮੀ ਅਤੇ ਉਤਨਾ ਮੈਂ ਰੁਕ ਨਾ ਸਕਦਾ ਮਤਲਬ ਟਾਈਮ ਕੋਈ ਨਹੀਂ ਅਤੇ ਗਾ ਛੁੜੇ ਸਨ ਤੋਂ ਬਾਅਦ ਰਾ ਛੁੜੇ ਸਨ ਬੱਚਾ ਗੱਲ ਜਾ ਫਿਰ ਸਾਂ ਲੇਕਿਨ ਚਲੋ ਮਿਲਣ ਅਗਲੇ ਵਲੋਗ ਵਿੱਚ ਚੈਨਲ ਸਬਸਕ੍ਰਾਈਬ ਕਰ ਵੀਡੀਓ ਲਾਈਕ ਕਰੋ ਅਤੇ ਆਪਣੇ ਸਿੰਘ ਦੋਸਤਾਂ ਨਾਲ ਸ਼ੇਅਰ ਵੀ ਕਰ ਦਿਓ ਮਿਲਣ ਅਗਲੇ ਵੀਡੀਓ 'ਚ ਅਗਲੇ ਵਲੋਗ ਵਿੱਚ ਆਪਣਾ ਖਿਆਲ ਰੱਖੋ ਸਾਰੇ ਭਰਾ ਅੱਲਾ ਹਾਫਿਜ਼